अस्सलाम वालेकुम नाजरन, क्या हाल है? उम्मीद करें तो ठीक हो सो। मैं मोहम्मद हसनैन, तो तुसने तो यूट्यूब चैनल इमरान मन विराग। तो दोस्तों जितना असा खेलना कटियान मैं जगह पे मौजूद हाँ। ये देखो वसल वगैरह लग चुके हैं। एडो नाल आज सारा बोर ही चल रहा है। थोड़ी सी सर्दी वगैरह लै बने वाला रेडी थी ने। सर्दी बहु है अजकल, तो पता कोट शोट पाती बदे हैं। अगर कोट वगैरह ना पाओ तो पीछे डंदुड़ाका लग पैदा है। जेडे दोस्त सारे चैनल न्यू हैं, जल्दी जल्दी सारे चैनल को सब्सक्राइब मारो तो ब्लॉग कर रहे हैं। आज दी मज़ेदार वीडियो स्टार्ट। दोस्तों सूरज काफ़ी सारा निकला खड़ा है आज, माशाल्लाह सूरज टाइम टू टाइम निकला है। तो कुछ दिखाने टाइम थे पिया ही वे 10-15, मतलब अगे वाले रूटीन तो सूरज निकला है, पहले कोई नहीं निकला। ये भी लख आज निकला था खड़ा है ना, कल मूल कोई नहीं निकला। ये चेक करो, मतलब शुरू शुरू तो स्टार्ट है, जल्द अस लेने ना पानी वगैरह, मतलब उले ए पानी के प्रेशर नाल कपियां वेंदी है। देखो एक पानी ऐसा परसों लाए, एक कल लाए, क्योंकि जो पाल पहला पानी होता है वो मतलब उतू आहल वगैरह पिया होता है, उन्दे मतलब जरिए उतू पानी तर वेंदा, मतलब तले वातर तो नहीं लादा। इन वजह करके अस कल दूजा लाए, दूजे के मुताबिक मतलब चढ़ गया उसी पानी वगैरह। हूँ जुलते पे बोर से बन के थोड़ा जहा हाथ मूँह धोने हैं, हाथ मुँह धो के नाले अपने पैर भी धोने हैं, क्योंकि पैर ख़राब है वो दिन। बुला इंशाल्लाह मिलते हैं नेक्स्ट सीन। फाइनली दोस्तों मोटरसाइकिल सारी आ गया, असं दुकान पर वेंदे पे हैं, पिछले छेले खड़े रहे हैं। असा मोटरसाइकिल पर वेंदे पे हैं, जेडे मतलब असं तो नवे मोटरसाइकिल दिखाई आई। ये मीटर वगैरह चेक करो, असा उदो तो वेंदे पे बहुत इंजॉय थी पी। सारे मतलब पेड़ के जो जाट हैं वो लगे पे उन्हें देखो। ये चेक करो खादा वगैरह, मतलब पानी छानी। एक छोटा जा टो तो सामने नजर आ रहा है, डोम निशे कर सकते क्योंकि मोटरसाइकिल तो बहते पे। दबिया दबिया खाद खाद दबिया दे, अल्लाह खैर करे। लाओ लाओ पानी कणक लाओ लामने चे टीके लगे। माशाल्लाह यार कणका सारे लाके चला, अल्हम्दुलिल्लाह। अगले साल पिछले साल की नस्बत करो इस साल माशाल्लाह सही है। फाइनली दोस्तों असा 408 चक्के चा गए हैं। ये पोर्ट वगैरह चेक करो, ये मतलब इतना करियाने वगैरह, ये डॉक्टर की दुकान है। असि तो एक मरीज को चेक करवाना है, वो अपनी गड्डी वगैरह वो मरीज अंदर डॉक्टर बिजी है, उन्होंने मिलते हैं। खैर करे बातों को नेक्स्ट चैनल दिखा। ओ ही कवखीरी ढेर सजी खड़ी आई, रातल मेले च सारे लोग सोने हन, रातल मेले च सारे लोग सोने हन। रेडी थे पे वापसी, चाबी वगैरह निकलती पी है, मोटरसाइकिल तो चढ़ते पे। इंशाल्लाह मिलते हैं नेक्स्ट सीन। फाइनली दोस्तों 59 चाके चो डायरेक्टली अस आ गए, 460 चाके चो मतलब अपने चक दे विच आ गए। मोटरसाइकिल वो खड़ी की है, हुण अस वेंदे पे हैं अपने गंदम रेखण, मतलब मेरी गंदम इत्था कोई नहीं। जा जा ओ सामने, मैं खड़ो जूम करना। ए राय नाल तो चिट्टा बनना नजर आता पे, यह गंदों में तो तोड़ बन के दिखाने हैं। कणा कि था मैरी कौन ही ऊँ जवान दे, जड़ा मेरा पार्टनर है, तो
ਇੱਥੋਂ ਅਸਾਂ ਉਨਾਰ ਚੱਕ ਚ ਵਾਪਸ ਆਉਂਦੇ ਪਏ ਸੀ ਲੇਕਿਨ ਕਾਫੀ ਦਿਨ ਥੇ ਕਿ ਅਸਾਂ ਆਪਣੇ ਗੰਦਮ ਕੋ ਚੱਕਰ ਨਹੀਂ ਲਾਇਆ ਬਣ ਕੇ ਗੰਦਮ ਦੇ ਹੈ ਤੁਹਾਨੂੰ ਦਿਖਾਉਂਦੇ ਕਿਉਂਕਿ ਸਾਰਾ ਵਾਰ ਹੈ ਰਾਤੀ ਪਾਣੀ ਦਾ ਨਹਿਰ ਦਾ ਪਾਣੀ ਹੈ ਉਹ ਮਤਲਬ ਲਾਵਣਾ ਅਤੇ ਵੱਲ ਕੰਡੀਸ਼ਨ ਵਗੈਰਾ ਦੇਦੇ ਹੈ ਟੁੱਕੇ ਵਗੈਰਾ ਦੇਦੇ ਹੈ ਅਤੇ ਵੱਧ ਤੋਂ ਪਤਾ ਰਾਤ ਕੋ ਵੱਧ ਕੰਮ ਥੋੜ੍ਹਾ ਜਿਹਾ ਐਲਰਜੀ ਥੀਂਦੀ ਹੈ ਜਿਸਮ 'ਤੇ ਇਹ ਵਜ੍ਹਾ ਤੋਂ ਕਰਕੇ ਸ਼ਾਮੀ ਅਸਾਂ ਆਸੂੰ ਮਤਲਬ ਅਤੇ ਟੁੱਕੇ ਵਗੈਰਾ ਦੇਖ ਪਏ ਸੂੰ ਅਤੇ ਹੁਣ ਅਸਾਂ ਆਖੇ ਚਲੋ ਗੰਦੋਂ ਮੇ ਰਿੱਠੀ ਵੱਲੋਂ ਕਿ ਪਾਣੀ ਦੀ ਜ਼ਰੂਰਤ ਹੈ ਜਾਂ ਕੋਈ ਨਹੀਂ ਤਾਂ ਹੁਣ ਅਸਾਂ ਜੁਲਦੇ ਹਾਂ ਤੁਹਾਨੂੰ ਬਣ ਕੇ ਦਿਖਾਉਂਦੇ ਹਾਂ ਫਾਈਨਲੀ ਦੋਸਤੋ ਅਸਾਂ ਪਹੁੰਚ ਗਏ ਹੈ ਇਹ ਗੰਦਮ ਚੈੱਕ ਕਰੋ ਇੱਥੋਂ ਦੇਖੋ ਰਸਤਾ ਪੱਕਦਾ ਪਿਆ ਇਹ ਦੇਖੋ ਰਸਤਾ ਇਹ ਇੱਥੋਂ ਹੀ ਰਸਤਾ ਇੱਥੋਂ ਹੀ ਰਸਤਾ ਮਤਲਬ ਹਰ ਪਾਸੋਂ ਰਸਤੇ ਅਸਾਂ ਇੱਥੋਂ ਆਉਂਦੇ ਕੋਈ ਨਹੀਂ ਸੇ ਹਰ ਬੰਦਾ ਆਪਣੀ ਮਨ ਮਰਜ਼ੀ ਅੱਛਾ ਤੇ ਕੋਈ ਗੱਲ ਦੱਸਾਂ ਇਹ ਮੈਨੂੰ ਤਾਂ ਲੱਗਦਾ ਇਹ ਜਿਹੜੇ ਸ੍ਰੀ ਲਾਂਦੇ ਖੜੇ ਨਾ ਇਹ ਵੀਵਰ ਸ੍ਰੀ ਲਹਾਵਣਾ ਨੇ ਨਾ ਮਤਲਬ ਲਾਂਘੀ ਬਸ ਜਲੇ ਲਾਂਘੀ ਲਹਾਈ ਪਿੱਛੇ ਭਰਾ ਥੱਬਾ ਸੱਟਾ ਕੰਢਦੇ ਅਤੇ ਜਾਂਦੀ ਕਣਕ ਆਈ ਵਿੱਚੋਂ ਕਿਉਂਕਿ ਹੁੰਦਾ ਨਾ ਉੱਥੋਂ ਵਜ਼ਨ ਵਜ਼ਨ ਦੇ ਜ਼ਰੀਏ ਬੰਦਾ ਜਲਦੀ ਨਿਕਲਣ ਦੀ ਕਰਦਾ ਇਹ ਦੇਖੋ ਗੰਦਮ ਲੇਕਿਨ ਅਸਾਂ ਉਹਨਾਂ ਕੋਲ ਮਿਲਦੇ ਹਾਂ ਜਿਹੜੇ ਰਸਤਾ ਪਕਾਈ ਖੜੇ ਨੇ ਇਹ ਬੁਰੀ ਬਾਤ ਹੈ ਯਾਰ ਵਿੱਚ ਉਹ ਰਸਤਾ ਪਕਾਵਣ ਦੀ ਔਰਾਂ ਪਰਾਂ ਲੋਕਾਂ ਦੀ ਗੰਦਮ ਦੇ ਵਿੱਚ ਹੁਣ ਅਸਾਂ ਖਰਚੇ ਕੀਤੇ ਪਏ ਇਹ ਮਤਲਬ ਇੱਕ ਵਿਘ ਹੈ ਬਣ ਕੇ ਤਾਂ ਕੋਈ ਦੂਜਾ ਵਿਘਾ ਦਿਖਾਉਣੇ ਹੈ ਵੈਸੇ ਪਹੁੰਚ ਛਾਣ ਕਰੋ ਯਾਰ ਇਹ ਕੌਣ ਹੈ ਅਸਾਂ ਵੀ ਵਾਰ ਇੱਥੋਂ ਵਾਲਾ ਮਤਲਬ ਰਿਹਾਇਸ਼ੀ ਜਿਹੜਾ ਆਪਣਾ ਰਿਸ਼ਤੇਦਾਰ ਉਹ ਕੋ ਕਾਲ ਕਰਨੇ ਹੈ ਉਹਦੇ ਕੋਲੋਂ ਮਤਲਬ ਇਹ ਡਿਠੇ ਵੇ ਇਹ ਸਰੀ ਵਗੈਰਾ ਚਾਹ ਕੇ ਆਉਂਦੇ ਨਾ ਡਿਠੇ ਇਹ ਗੰਦਮ ਇਹ ਸਾਈਡ 'ਤੇ ਨਿਵੀ ਪਈ ਹੈ ਉੱਥੋਂ ਸਰੀ ਚਾਹ ਕੇ ਜੋ ਗਏ ਨੇ ਮੇਰੇ ਖਿਆਲ ਦੇ ਵਿੱਚ ਉਹ ਵਾਲਾ ਵਿੱਚੋਂ ਲੰਘ ਗਏ ਅਤੇ ਨਾਲ ਦੇ ਨਾਲ ਇਹਨੂੰ ਕੁੱਤਿਆਂ ਦੇ ਕੰਮ ਚੈੱਕ ਕਰੋ ਹਰ ਪਾਸੋਂ ਖਸਾਰੇ ਮਿਲਦੇ ਪੈਣ ਦੀ ਜਗ੍ਹਾ 'ਤੇ ਤਾਂ ਮਤਲਬ ਆਪਣੇ ਘਰਾਂ ਦੇ ਨਾਲ ਨਾਲ ਅਸਾਂ ਆਪਣੀ ਮਤਲਬ ਦੇਖਭਾਲ ਕੀਤੀ ਰੱਖਦੇ ਨੇ ਉੱਥੇ ਇਹਦਾ ਨੁਕਸਾਨ ਵਗੈਰਾ ਨਹੀਂ ਦਿੰਦਾ ਜਿਹੜਾ ਇਹ ਜਗ੍ਹਾ 'ਤੇ ਦਿੰਦਾ ਪਏ ਇਹ ਤਕਰੀਬਨ 1-1.5 ਕਿਲੋਮੀਟਰ ਸਾਰੇ ਘਰਾਂ ਕੋਲੋਂ ਦੂਰ ਹੈ ਅਸਾਂ ਉੱਥਾਂ ਦੇਖਣੇ ਜਾਂਦਾ ਨੁਕਸਾਨ ਵਗੈਰਾ ਥੀਂਦਾ ਪਤਾ ਉਹ ਕੋ ਲੱਗਦਾ ਅਸਾਂ ਮਗਾ ਵਾਲਾ ਖਰਚੇ ਕੀਤੇ ਹੋਣੇ ਖਾਦਾਂ ਵਗੈਰਾ ਡੀਜ਼ਲ ਸ਼ੀਜ਼ਲ ਹੋਰਾਂ ਪਰਾਂ ਦੇਖੋ ਰਾਤੀ 2 ਵਜੇ ਨਹਿਰ ਦੀ ਪਾ ਮਤਲਬ ਨਹਿਰ ਦਾ ਵਾਰ ਹੈ ਅਤੇ 2 ਵਜੇ ਅਸਾਂ ਉੱਠ ਕੇ ਚਲੇ ਆਸੂੰ ਅਤੇ ਵਿੱਚ ਵਰਸੂ ਪਾਣੀ ਦੇ ਸਾਰੀ ਕਿਉਂ ਲੈ ਮਤਲਬ ਹਾਲਤ ਵਗੈਰਾ ਉਸੇ ਅਤੇ ਇਹ ਚੈੱਕ ਕਰੋ ਮਾਸ਼ਾਅੱਲਾ ਬਹੁਤ ਅੱਛੀ ਕਣਕ ਜ਼ਬਰਦਸਤ ਯਾਰ ਤੁਸੀਂ ਕਮੈਂਟ ਕਰਕੇ ਦੱਸਿਆ ਸੁੱਕ ਕਿਵੇਂ ਤੁਹਾਨੂੰ ਲੱਗੀ ਹੈ ਇਹ ਬਿਲਕੁਲ ਰੇਤ ਹੈ ਮਤਲਬ ਇੱਕ ਹੁੰਦਾ ਪੱਕਾ ਇਲਾਕਾ ਇਹ ਬਿਲਕੁਲ ਰੇਤ ਹੈ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਰੇਤ ਦੇ ਉੱਤੇ ਜ਼ਿਆਦਾ ਇਹ ਰਕਬਾ ਇੱਕੋ ਇਹ ਮੇਰੇ ਖਿਆਲ ਵੀ ਹੈ ਨਾ ਇਹ ਅਤੇ ਇਹ ਵਾਲਾ ਇੱਕੋ ਰਕਬਾ ਲੈਕਨ ਇਹਦੇ ਵਿੱਚ ਚੈੱਕ ਕਰੋ ਅਤੇ ਇਹਦੇ ਵਿੱਚ ਮਿਹਨਤ ਹੀ ਹੁੰਦੀ ਹੈ ਨਾ ਮਿਹਨਤ ਫਲ ਮੈਂ ਮਿੱਠਾ ਹੁੰਦਾ ਇਹ ਵੀ ਆਪਣੀ ਕੰਦੋਂ ਮੈਂ ਇਹ ਚੈੱਕ ਕਰੋ ਵੈਸੇ ਇੱਥੋਂ ਹੀ ਦੇਖੋ ਰਸਤਾ ਬਣਾ ਪਿਆ ਇਹ ਦੇਖੋ ਉਹ ਸਾਹਮਣੇ ਖੜੋ ਮੈਂ ਜ਼ੂਮ ਕਰਨਾ ਉਹ ਜਗ੍ਹਾ ਤੂੰ ਦੇਖੋ ਇਹ ਦੇਖੀ ਜਗ੍ਹਾ ਤੂੰ ਦੇਖੋ ਕਿ ਗੰਦਮ ਨਿਵੀ ਪਈ ਹੈ ਇਹ ਵੈਸੇ ਬੁਰੀ ਗੱਲ ਹੈ ਯਾਰ ਅਸਾਂ ਹੁਣ ਬੰਦਾ ਪਕੜੇ ਸੂੰ ਫਾਈਨਲੀ ਦੋਸਤੋ ਤੁਹਾਨੂੰ ਪਹਿਲੇ ਅਸਾਂ ਦੱਸਿਆ ਕਿ ਅਸਾਂ ਖੋਤੇ ਵਾਲੇ ਦੀ ਪਹੁੰਚ ਛਾਣ ਕਰਨੇ ਹੈ ਮਤਲਬ ਖੋਤੇ ਵਾਲਾ ਨਾ ਜਿਹੜਾ ਸਰੀ ਚਾਹ ਕੇ ਵਹਿੰਦਾ ਹੈ ਇਹ ਜਗ੍ਹਾ ਤੋਂ ਉਹ ਪੇਰਾ ਨਿਕਲਿਆ ਖੋਤੀ ਦਾ ਮਤਲਬ ਖੋਤੀ ਦੇ ਉੱਤੋਂ ਲੜ ਕੇ ਵਹਿੰਦੇ ਹਨ ਖੋਤੀ ਦੇ ਆਸੂ ਪਾਸੂ ਸਰੀ ਮਤਲਬ ਖਿਲਕਾ ਹੋਇਆ ਹੁੰਦਾ ਹੈ ਉਹ ਖਿਲਕਿੰਦਾ ਹੀ ਹੈ ਵਹਿੰਦਾ ਅਤੇ ਜਿੱਥਾਂ ਖੋਤੀ ਸਟਾਪ ਕਰਦੀ ਮਤਲਬ ਅਤੇ ਉੱਥੋਂ ਵਾਲਾ ਖੋਤੀ ਖਾਵਣ ਸ਼ੁਰੂ ਥੀ ਵਹਿੰਦੀ ਮਤਲਬ ਥੋੜ੍ਹਾ ਜਿਹਾ ਅੱਗਾਂ ਵਨ ਕਿਉਂ ਸਾਈਡ 'ਤੇ ਨਾ ਕਾਫੀ ਸਾਰਾ ਨੁਕਸਾਨ ਥੀ ਆਪਾਂ ਅਸਾਂ ਵਾਲਾ ਫੋਨ ਕੀਤਾ ਹੈ ਇੱਥੋਂ ਜਿਹੜਾ ਨੰਬਰਦਾਰ ਹੈ ਉਹ ਕੋ ਅਸਾਂ ਫੋਨ ਕੀਤਾ ਅਤੇ ਉਹ ਵਾਲਾ ਮੰਨ ਗਿਆ ਉਹ ਕੋ ਆਖਿਆ ਮੇਰੇ ਆਪਣੇ ਛੁਆਰ ਗਿਆ ਨਾ ਸਰ ਉਹ ਕੇਸੂ ਵਾਲਾ ਖੈਰ ਕਰੇ ਤਾਂ ਦੋਸਤੋ ਅਸਾਂ ਵਾਲਾ ਕੋ ਫੋਨ ਕੀਤਾ ਉਹ ਆਖਿਆ ਸਾਰੇ ਆਪਣੇ ਛੁਆਰ ਹਨ ਅਤੇ ਇਨਸ਼ਾਅੱਲਾ ਰੁਕੇ ਸੂੰ ਅਸਾਂ ਆਖਿਆ ਵੀ ਤਾਂ ਕੋਈ ਗੋਲ ਕੋਈ ਨਹੀਂ ਲੇਕਿਨ ਨੁਕਸਾਨ ਥੀਂਦਾ ਪਈ ਤੁਹਾਡੇ ਸਾਹਮਣੇ ਅਤੇ ਅੱਲਾ ਖੈਰ ਕਰੇ ਫਿਰ ਖੇਰ ਕੇ ਅਤੇ ਟਾਈਮ ਵੀ ਕਾਫੀ ਸਾਰਾ ਥੀ ਗਿਆ ਸੂਰਜ ਸਾਡੇ ਬਿਲਕੁਲ ਉੱਤੋਂ ਆ ਗਏ ਅਤੇ ਟਾਈਮ ਚੈੱਕ ਕਰੋ 11 ਥੀਂਦੇ ਪੈਣ ਇਹ ਮਤਲਬ ਉੱਥੇ ਕਾਫੀ ਕਣਕਾਂ ਨਾਲ ਸਾਡੇ ਦੇ ਵਧਦੇ ਹੈ ਇੱਕ ਜੱਟ ਫਜਰ ਨਾਲ ਖਾਦ ਕੋ ਜੁੜ ਗਿਆ ਹੀ ਵੇ ਉਹ ਚੈੱਕ ਕਰੋ ਜੁੜ ਗਿਆ ਹੀ ਵੇ ਅੱਛਾ ਹਾਂ ਮੈਂ ਗਿਆ ਕਿ ਨਹਿਰ ਦਾ ਪਾਣੀ ਆਵਣਾ ਉਹ ਦੱਬੀ ਖੜੇ ਅੱਛਾ ਹਾਂ ਤੇ ਨਹਿਰ ਦਾ ਪਾਣੀ ਮੁਫ਼ਤ ਦਾ ਜਿੱਥੋਂ ਮਿਲੇ ਨਹਿਰ ਦੇ ਪਾਣੀ ਦੀ ਬਾਈ ਚਾਸੇ ਮੈਂ ਤਾਂ ਰਾਤੀ ਮੈਂ ਦੇਖਣ ਆਇਆ ਵਾ ਦਾਮ ਮੈਂ ਤਾਂ ਰਾਤੀ ਪਾਣੀ ਹੈ ਬੜੇ ਗੰਦੇ ਟਾਈਮ ਦੇ 3 ਵਜੇ ਠੋਕੇ ਪਿਆ ਖਾਸ ਠੀਕ ਨਹੀਂ ਖਾ ਲਿਆ ਦੋ ਗੱਟੂ ਇਹ ਕਿਵੇਂ ਮਕਦਾਰ ਦਿੱਤੇ ਹੁੰਦੇ ਕਿਲੋ ਗੱਟੂ ਗੱਟੂ ਕਿਲੋ ਵੀ ਦਿੱਤੇ
ਉੱਤੋਂ ਨਾ ਦੇਖੇ ਹਾਂ ਯੂਰੀਆ ਪੈ ਫੇ ਉੱਤੋਂ ਯੂਰੀਆ ਦੇ ਪਹਿਲੇ ਬਾਨ ਰੂ ਕੋ ਰੇਗੀ ਹੁਣ ਗਮਾਰਾ ਦਿੱਤੀ ਫੇ ਹੁਣ ਗਮਾਰਾ ਸਹੀ ਨਹੀਂ ਭਾਈ ਓ ਦਿਲਕਾਸ਼ ਹੈ ਹਾਂ ਦਿਲਕਾਸ਼ ਹੈ ਬੀਜ ਹਾਂ ਬੜਾ ਜ਼ਬਾ ਜ਼ੋਰ ਦਾ ਬੀਜ ਇਹ ਸਾਰੇ ਨੁਕਰੇ ਮਾਸ਼ਾ ਦੀਦ ਮਰ ਬਰਾਬਰ ਹੋ ਮੈਂ ਜੀ ਕਰਾ ਕੋ ਰਹੀ ਥੀ ਉਹ ਪਰ ਸੋਨੀ ਵੀ ਕਾਲੀ ਕਰਨਾ ਕਾਲੀ ਕਰਾਂਗੇ ਮੈਂ ਜੀ ਤੱਲੇ ਮੈਂ ਦੀ ਸਹੀ ਮਾਣ ਮੈਂ ਤਾਂ ਮੇਰੇ ਗਾਲ ਖੁਣੇ ਸੱਤਾ ਮਾਰੀ ਮੇਰਾ ਜੀ ਅੱਛਾ दब दब नो को हमारा पानी है घंटा पहले बंद करवा मैं ये नाजरीन सारा बिल्कुल हम साया करीबी नहर दा सूल है ये ठोकी पी है अबू जेड़ा बोर चलाई खड़ा है वो फौरन बंद कर देवे नहर तो खाला नहीं डक सकदा खाला बने तो नहर वास्ते वे इना वास्ते दा बना कोई नहीं एक गटूया पियाई वे मतलब सारे इलाके जट चाई पट्टी आने काम को फाइनली दोस्तों अस आ गए अपनी गड्डी को निकलते पे वापसी तो मिलते हैं नेक्स्ट सीन फाइनली दोस्तों अस पहुंच गए अपने घर एक गड्डी गड्डी असं तुलन गई है पानी चो गड्डी खराब थी गई साफ सुथरा कराने हैं तो इंशाल्लाह आ गए घर अंदरों बन के थोड़े सा मोबाइल से टिकटॉक वगैरह चलाने हैं भला मिलते हैं इंशाल्लाह नेक्स्ट पार्ट फाइनली दोस्तों सारे घर मेहमान आ गए नसा मैं पे दुकान पर कुछ समान वगैरह सौदे वगैरह गिनते हैं तो मेहमानों को राजी करने हैं अल्लाह खैर करे मैं जुलते पे दुकान पे मिलते हैं नेक्स्ट सीन पहले दोस्तों ऐसा दुकान पे आ गए हैं ये दुकान का व्यू मालिक साहब मूलियां बैठे खाने आओ यार असा कोई समान वगैरह गिनना है सबको समान दो अच्छा जी क्या हाल है ठीक तो सेहत अल्लाह का शुक्र है फाइनली दोस्तों जूस पींदे तो आओ साथ में मिलना नहीं तो असा पींदे पैन तो यह समान असा गिन किता है मतलब जड़ी गड्डी असा आए हैं कोई पानी लगा हड़े खंड का गड्डी असा छेके हैं ये दुकान है मालिक साहब मुलियां हड़े पीने असा जूस पी गनू तो बाद इंशाल्लाह निकलते हैं घर फाइनली दोस्तों उम्मीद करें ना सारी वीडियो अच्छी लगी उसे अगर सारी वीडियो अच्छी लगी तो सारे चैनल को जरूर सब्सक्राइब करें सो देख रहे वीडियो तो एंड तब तक लियो कि अल्लाह हाफिज़।